ਸਤਿ ਸ਼੍ਰੀ ਅਕਾਲ ਜੀ ਤੇ ਵੈਲਕਮ ਟੂ ਅਨਦਰ ਐਪੀਸੋਡ ਆਫ ਕੰਸਟਰਕਟ। ਅੱਜ ਜੀ ਅਸੀਂ ਆਏ ਹੋਏ ਹਾਂ ਸਾਊਥ ਸਰੀ ਵਿੱਚ। ਇੱਥੇ ਆ ਘਰ ਦੇਖਣ ਜਿਹੜਾ ਹੈਗਾ ਅੰਦਰੋਂ ਫਰੇਮਿੰਗ ਸਟੇਜ ਤੇ ਆ ਜੀ। ਰਫ ਐਂਡ ਵਰਕ ਸਬਸਟੈਂਸ਼ਲੀ ਕੰਪਲੀਟ ਹੋਇਆ ਤੇ ਆਪਣਾ ਤਕਰੀਬਨ ਬਾਹਰੋਂ ਰੇਨ ਸਕਰੀਨ ਤੇ ਸਾਈਡਿੰਗ ਦਾ ਕੰਮ ਚੱਲ ਰਿਹਾ। ਆਪਾਂ ਫੋਕਸ ਕਰਾਂਗੇ ਅੰਦਰਲੇ ਕੰਪੋਨੈਂਟਸ ਤੇ ਜੇ ਟਾਈਮ ਹੋਇਆ ਆਪਾਂ ਥੋੜਾ ਬਹੁਤ ਬਾਹਰੋਂ ਵੀ ਦੇਖਾਂਗੇ। ਅੱਜ ਮੇਰੇ ਨਾਲ ਫੇਰ ਜੀ ਸਨੀ ਬਰਾੜ ਆਏ ਹੋਏ ਨੇ WBI ਹੋਮ ਵਾਰੰਟੀ ਤੋਂ। ਵੈਲਕਮ ਸਨੀ। Thank you. Very cool. Very good. ਸੋ ਅੱਜ ਅਸੀਂ ਆਏ ਹੋਏ ਹਾਂ ਆ ਸਟੇਜ ਕਪਲ ਟਾਈਮਸ ਕੋਸ਼ਿਸ਼ ਕੀਤੀ ਆਪਾਂ ਰਿਕਾਰਡ ਕਰਨ ਦੀ ਤੇ ਤੁਹਾਨੂੰ ਦਿਖਾਉਣ ਦੀ, ਪਰ ਆਲਵੇਜ਼ ਉਹ ਪੂਰੀ ਸੈੱਟ ਨਹੀਂ ਸੀ ਘਰ ਜਿੱਥੇ ਅਸੀਂ ਦਿਖਾਉਣਾ ਮੰਗਦੇ ਸੀ। ਅੱਜ ਜਿਵੇਂ ਮੈਂ ਮੈਂਸ਼ਨ ਕੀਤਾ ਰਫ ਐਂਡ ਵਰਕ ਸਬਸਟੈਂਸ਼ਲੀ ਕੰਪਲੀਟ ਆ, ਸੋ ਇਟਸ ਅ ਵੈਰੀ ਗੁੱਡ ਸਟੇਜ ਟੂ ਡੂ ਅ ਵਾਕ ਥਰੂ। ਸੋ ਜੁਆਇਨ ਮੀ ਐਂਡ ਸਨੀ ਐਂਡ ਲੈਟਸ ਵਾਕ ਇਨਸਾਈਡ ਟੁਡੇ ਐਂਡ ਟੇਕ ਅ ਲੁੱਕ ਐਟ ਵਾਟਸ ਗੋਇੰਗ ਔਨ। What a beautiful neighborhood, Sunny. Lots of new homes going up. Looks like lots of new young families will be moving in. Yes. Hanji Virji, this is a brand new area of South Surrey. It's nearly a new aquatic center. A lot of families coming in, young families. Okay. Here we have a beautiful home by Rycon Developments. And we want to talk about the rough-ins and what to watch for during the rough-in. Okay. There's lots of things involved with rough-in, Sunny. Obviously, there's electrical work, plumbing from water lines to drain pipes to plumbing stacks, with ventilation items like bathroom fans, with the electrical going back to pot lights and so forth. So why don't we do a general walkthrough and discuss some of the items? We can start right here. Any tips you want to start with in this room? Hanji Virji, ਪਹਿਲੀ ਗੱਲ first of all ਆਪਾਂ ਪਿਛਲੇ ਐਪੀਸੋਡਸ ਵੀ ਗੱਲ ਕੀਤੀ ਹੈ layout is very important. ਹਾਂਜੀ। ਸੋ ਭਾਵੇਂ ਤੁਸੀਂ ਇਲੈਕਟ੍ਰੀਕਲ ਵਾਲੇ ਬੰਦੇ ਨਾਲ ਔਰ ਭਾਵੇਂ ਪਲੰਬਰ ਦੇ ਨਾਲ ਕਰਦੇ ਆ, ਜਿਹੜੀ ਤੁਹਾਡੀ ਲੇਆਊਟ ਕੁਝ ਵੀ ਕੰਮ ਕਰਨ ਤੋਂ ਪਹਿਲਾਂ ਇੱਕ ਵਾਰੀ ਤੁਰ ਕੇ ਜਿਵੇਂ ਤੁਸੀਂ ਘਰ ਵਰਤੋਗੇ ਉਸ ਹਿਸਾਬ ਨਾਲ ਤੁਸੀਂ ਉਹਦੀ ਲੇਆਊਟ ਕਰੋ। ਪਲੱਗਾਂ ਦਾ, ਉਹਦੀ ਹਾਈਟ ਦਾ, ਅੱਜ ਕੱਲ੍ਹ ਲੋਕ ਬੇਸਬੋਰਡ 'ਚ ਵੀ ਕਰਦੇ ਆ। ਭਾਵੇਂ ਜੇ ਤੁਸੀਂ ਕੋਈ ਆਫਿਸ ਬਣਾਉਣਾ, ਸ਼ਾਇਦ ਤੁਸੀਂ ਥੋੜ੍ਹਾ ਜਿਹਾ ਜਿਵੇਂ ਡੈਸਕ ਦੀ ਹਾਈਟ 'ਤੇ ਪਲੱਗ ਕਰਨੇ ਆ, ਔਰ ਤੁਸੀਂ ਫਲੋਰ 'ਚ ਵੀ ਅੱਜ ਕੱਲ੍ਹ ਕਰ ਸਕਦੇ ਆ। ਡੈਸਕ ਦੇ ਥੱਲੇ ਵੀ ਮੈਂ ਦੇਖੀ ਹੋਈ ਸਮਵਨਸ ਪਲਾਨਿੰਗ ਵੀ ਕੰਧ ਨੂੰ ਨਾ ਤਾਰ ਰਨ ਕਰਨੀ ਪਵੇ, ਜਿੱਥੇ ਡੈਸਕ ਹੋਣਾ ਦੇ ਜਸਟ place the plug in the floor where the desk is going to be, so it's hidden and concealed. Bilkul. So that's all important to do before you do the work, before you start. So planning is obviously very, very key. And this would be, you know, obviously you plan at the design stage, but design stage ਤੇ ਵੀ plan ਕਰਨਾ ਤੇ ਜਿਹੜਾ ਆਪਾਂ actually ਆ ਕੇ ਖੜਨਾ ਆ stage ਤੇ ਹੁਣ structure ਖੜਾ ਰਫ ਐਂਡ ਵਰਕ ਅੰਡਰ ਹੋਇਆ, ਇੱਥੇ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਇਸ ਪੁਆਇੰਟ ਤੇ ਡਿਸਾਈਡ ਕਰਨੀਆਂ ਚਾਹੀਦੀਆਂ, ਰਾਈਟ ਸਨੀ? Even like last week we did an episode at universal kitchen cabinets. Small things like sometimes people end up calling for the cabinets late after installation ਜਾਂ drywall ਤੋਂ ਬਾਅਦ ਕਰਦੇ, ਫਿਰ ਲਾਈਟਾਂ ਲਾਉਣੀਆਂ, ਪਲੱਗ ਲਾਉਣੇ, ਤਾਰਾਂ, ਉਹ ਵੀ ਪ੍ਰੋਬਲਮ ਪੈ ਜਾਂਦੀ ਆ, right? ਹਾਂਜੀ ਵੀਰ ਜੀ, people are building their dream homes and you know the dream is sometimes not complete until the last minute. So it's important that the layout is done, whether it's done late, but as long as it's thoughtfully done. We can see that we have pot lights up above. ਅੱਜ ਕੱਲ੍ਹ ਜੀ ਇਹ ਨਵੇਂ ਪਾਟ ਲਾਈਟ ਦਾ ਸਟਾਈਲ ਆ ਰਿਹਾ। ਇਹ ਹੁਣ ਐਟਿਕ ਸਪੇਸ ਦੇ ਵਿੱਚ ਆ, ਬਟ ਜਿਹੜੀ ਇਹ ਪਾਟ ਲਾਈਟ ਹੈ ਤੁਸੀਂ ਕਾਲਾ ਗੈਸਕਟ ਦਿੰਦਾ, ਇਹਦਾ ਮਤਲਬ ਹੈ ਇਹ ਸੀਲਡ ਪਾਟ ਲਾਈਟਸ ਆ, ਸੋ ਉਸਨੂੰ ਪਾਲੀ ਬੂਟ ਇੱਥੇ ਚਾਹੀਦਾ ਨਹੀਂ। ਪਰ ਹੁਣ ਜਿਵੇਂ like the bathroom fan over there? ਹਾਂਜੀ ਐਗਜ਼ੈਕਟਲੀ, ਹੁਣ ਉੱਥੇ ਬਾਥਰੂਮ ਫੈਨ ਉਹ ਵੀ ਐਟਿਕ ਸਪੇਸ ਦੇ ਵਿੱਚ ਆ, ਪਰ ਉੱਥੇ ਪਾਲੀ ਬੂਟ ਉਹਦੇ ਪਾਲੀ ਦੇ ਨਾਲ ਪਲਾਸਟਿਕ ਦੇ ਨਾਲ 4 ਸਫਰੇ ਲਾਇਆ ਵਾ। ਫਿਰ ਜਿਹੜੀ ਐਟਿਕ ਦੀ ਇਨਸੂਲੇਸ਼ਨ ਦੀ ਪਲਾਸਟਿਕ ਹੋਊਗੀ ਉਹਦੇ ਨਾਲ ਮਿਲੂਗੀ ਤੇ ਉਹ ਸੀਲ ਕਰਨਗੇ। ਇੱਥੇ ਕਾਲੇ ਗੈਸਕਟ ਦੇ ਨਾਲ ਪਾਟ ਲਾਈਟਾਂ ਤੇ ਪਾਲੀ ਉਹਦੇ ਨਾਲ ਸੀਲ ਹੋ ਜੂਗੀ। ਓਕੇ, ਤੇ ਇੱਥੇ ਵੀ ਆਈ ਕੈਨ ਸੀ ਸਨੀ ਪਾਲੀ ਫਰੇਮਿੰਗ ਚ ਦਿੱਤੀ ਹੋਈ ਆ। ਬਿਫੋਰ ਦੇ ਦ ਡ੍ਰੌਪਸ ਇਨ ਦ ਟਾਪ ਪਲੇਟਸ, poly ਜਿਹੜੀ ਆ ਵਾ ਇਹ ਨਿਕਲ ਰਹੀ ਆ ਵਿੱਚੋਂ, so it can be tied in with the remaining poly with your insulation ਪੈਣੀ। ਹਾਂਜੀ ਵੀਰ ਜੀ, ਇਹ ਜ਼ਰੂਰੀ ਹੈ ਪਹਿਲਾਂ ਕਰਨੀ, ਕਰਕੇ ਤੁਸੀਂ ਬਾਅਦ 'ਚ ਤੁਸੀਂ ਟਾਈ ਇਨ ਨਹੀਂ ਕਰ ਸਕਦੇ। ਇੱਕ ਗੱਲ ਜ਼ਰੂਰੀ ਹੈ ਚੇਤਾ ਰੱਖਣ ਵਾਸਤੇ, ਜਦੋਂ ਤੁਸੀਂ ਪਾਲੀਆਂ ਹੀ ਰੱਖਦੇ ਆ, ਤੁਸੀਂ ਸ਼ੋਰਟ ਰੱਖਦੇ ਆ ਤੇ ਅਗਲੀ ਪਾਲੀ ਤੁਸੀਂ ਉਹਦੇ ਨਾਲ ਟਾਈ ਇਨ ਕਰਦੇ ਆ, ਜਿੱਥੇ ਜੁਆਇੰਟ ਹੋਊਗੀ ਉੱਥੇ ਬੈਕਿੰਗ ਹੋਣੀ ਚਾਹੀਦੀ ਆ। ਕਈ ਬੰਦੇ ਨਹੀਂ ਲਾਉਂਦੇ, ਇੰਸਪੈਕਟਰ ਇਹ ਚੀਜ਼ ਜ਼ਰੂਰ ਦੇਖਦੇ ਆ, ਪਰ ਕਈ ਵਾਰੀ ਉਹਨਾਂ ਤੋਂ ਵੀ ਮਿਸ ਹੋ ਜਾਂਦੀ ਹੈ। ਜੇ ਤੁਸੀਂ ਬਿਲਡਰ ਆ, ਤੁਸੀਂ ਪਲੀਜ਼ ਇਹ 'ਤੇ ਨਿਗਾਹ ਰੱਖਿਓ, ਜਿੱਥੇ ਤੁਸੀਂ ਪਾਲੀ ਨੂੰ ਸੀਲ ਕਰਨਾ ਉੱਥੇ ਬੈਕਿੰਗ ਹੋਣੀ ਚਾਹੀਦੀ ਹੈ, ਮਤਲਬ ਉਹਦੀ ਟੇਪ ਚੰਗੀ ਤਰ੍ਹਾਂ ਪ੍ਰੈਸ ਹੋ ਕੇ ਲੱਗ ਜਾਵੇ। ਓਕੇ, ਪਰਫੈਕਟ। ਸੋ ਵੈਰੀ ਵੈਰੀ ਕ੍ਰੂਸ਼ਲ ਸਟੇਜ ਜੀ ਇਹ ਆ। ਇਹ ਛੋਟੀਆਂ ਬਰੀਕੀ ਵਾਲੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਬਾਰੇ ਕਈ ਵਾਰੀ ਆਪਾਂ ਨੂੰ ਜਿਹੜਾ ਹੋਮ ਓਨਰ ਆ ਉਹਨੂੰ ਨਹੀਂ ਪਤਾ, ਬਿਲਡਰ ਨੂੰ ਤੇ ਚਲੋ ਜਾਣਕਾਰੀ ਹੁੰਦੀ ਆ। ਸੋ
ਜਿਹੜੇ ਬਿਲਡਰ ਨੇ ਆਬਵੀਅਸਲੀ ਸਾਡੇ ਵਿਊਅਰਸ ਉਹ ਵੀ ਇਹ ਛੋਟੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਦੇਣਾ। ਆਈ ਨੋ ਅ ਫਿਊ ਇਅਰਸ ਬੈਕ ਇੱਕ ਸਾਈਟ ਤੇ ਫਰੇਮਰ ਭੁੱਲ ਗਏ ਪੌਲੀ ਪਾਉਣੀ ਟਾਪ ਪਲੇਟ ਤੇ ਸਮਹਾਉ ਓਵਰਲੁੱਕ ਹੋ ਗਈ ਮਿਸ ਹੋ ਗਈ ਪਤਾ ਨਹੀਂ ਲੱਗਿਆ ਬੌਸ ਹੈ ਨਹੀਂ ਸੀ ਸੋ ਉੱਥੇ ਦੈਨ ਵੀ ਹੈਡ ਟੂ ਆਸਕ them ਵੀ ਹੁਣ ਕੀ ਕਰਨਾ so they ended up going ahead and using a spray foam product because they weren't able to keep that air continuous vapor barrier which is much more costly yes ਫਿਰ ਪ੍ਰਾਈਸ ਵੀ ਡਬਲ ਤੋਂ ਜ਼ਿਆਦਾ ਹੀ ਹੋ ਗਈ ਸੀ ਉਹ ਟਾਈਮ ਤੇ because it was more expensive ਤੇ ਉਸ ਟਾਈਮ ਤੇ ਯੂਜ਼ ਵੀ ਨਹੀਂ ਸੀ ਇੰਨੀ ਹੋ ਰਹੀ ਹਾਂਜੀ ਅੱਜ ਕੱਲ ਵੀ ਉਵੇਂ ਆ ਲੋਕ ਇੰਨੇ ਨਹੀਂ ਯੂਜ਼ ਕਰਦੇ ਮੇਨਸਟ੍ਰੀਮ ਜਿੰਨਾ ਆਪਾਂ ਬੈਟ ਇਨਸੂਲੇਸ਼ਨ ਵਰਤਦੇ ਆ ਤੇ ਉਹਦੀ ਕਾਸਟ ਫੇਰ ਵੀ ਅਜੇ ਹਾਇਰ ਹੈ ਓਕੇ ਲੁਕਿੰਗ ਅਪ ਆਲਸੋ ਬਾਥਰੂਮ ਫੈਨ ਤੋਂ ਡਕਟ ਜਾ ਰਿਹਾ ਹਾਂਜੀ ਇਟਸ ਪ੍ਰੋਟਰੂਡਿੰਗ ਥਰੂ ਦ ਰੂਫ ਹਾਂਜੀ ਇਹ ਵੀ ਕ੍ਰੂਸ਼ਲ ਪੁਆਇੰਟ ਆ ਜੇ ਨਾ ਸੀਲ ਹੋਇਆ ਦੇयर इज ਪੋਟੈਂਸ਼ੀਅਲ ਫॉर ਕੰਡੈਂਸੇਸ਼ਨ ਐਂਡ ਸੋ ਫੋਰਥ ਟੂ ਕਮ ਡਾਊਨ ਐਬਸੋਲੂਟਲੀ ਤੇ ਜੇ ਤੁਸੀਂ ਦੇਖਦੇ ਆ ਡਕਟ ਨੂੰ ਇਨਸੂਲੇਟਡ ਵੀ ਹੈਗਾ ਡਕਟ ਸਾਰਾ ਇਨਸੂਲੇਟਡ ਆ to push the dew point further and further away okay so again you know ਕਈ ਵਾਰੀ ਆਪਣੇ ਕੋਲ ਆਪਸ਼ਨ ਨਹੀਂ ਹੁੰਦੀ ਇਹ ਰੂਫ 'ਚ ਵੀ ਪ੍ਰੋਟਰੂਡ ਹੋ ਜਾਂਦੇ ਸਨ ਇਹ ਸੌਫਟ 'ਚ ਵੀ ਕੱਢ ਸਕਦੇ ਆ ਆਪਾਂ ਹਾਂਜੀ ਜਦੋਂ ਐਟਿਕ ਸਪੇਸ ਹੁੰਦੀ ਆ ਜਾਂ ਅਪਰ ਫਲੋਰਸ ਹੁੰਦੇ ਆ most people do end up tend to using the flex pipe and they run it out the roof but ਇੱਥੇ ਜੇ ਆਪਾਂ ਕਰਨਾ through the roof it should again be appropriately sealed absolutely and if we're doing it through the soffit we need to ensure that we have solid soffit ਉੱਥੇ solid soffit ਹੋਵੇ ਜੇ ਆਪਾਂ soffit ਦੇ ਵਿੱਚ ਆਪਾਂ venting ਕਰ ਰਹੇ ਹਾਂ ਸੋ ਜਿਹੜੇ soffit ਗਲੀਆਂ ਤੋਂ ਬਗੈਰ ਨੇ ਸੋ ਜਿਹੜੀ ਹਵਾ ਨਿਕਲਣੀ ਆ ਡਕਟ ਚੋਂ ਉਹ ਰਿਟਰਨ ਨਾ ਹੋਵੇ back into the cavity space ਜਿਵੇਂ ਆਪਾਂ ਡਿਸਕਸ ਕੀਤਾ ਸੀ couple episodes back at the basement patio area ਹਾਂਜੀ ਵੀਰ ਜੀ so let's continue our tour so at this time when we're getting ready for insulation it's important ਜਿਹੜਾ ਆਪਾਂ ਸਾਰਾ ਘਰ ਦੇ ਵਿੱਚ ਦੇਖ ਕੇ backing ਹੋਵੇ ਸਹੀ ਜਗ੍ਹਾ ਤੇ ਬੈਕਿੰਗ ਦਾ ਮਤਲਬ ਕੀ ਹੈ ਵੀਰ ਜੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਲੋਕਾਂ ਦੇ ਡ੍ਰੀਮ ਹਾਊਸਿਸ ਆ ਕਈ ਲੋਕਾਂ ਨੇ ਕੰਧਾਂ ਤੇ ਵੱਡੇ ਪੋਰਟਰੇਟਸ ਪਾਉਣੇ ਆ ਕੋਈ ਆਰਟ ਵਰਕ ਪਾਉਣਾ ਉਹ ਆਰਟ ਵਰਕ ਵਾਸਤੇ ਵੀ ਬੈਕਿੰਗ ਚਾਹੀਦੀ ਹੈ ਕੋਈ ਹੈਵੀ ਚੀਜ਼ ਵਾਸਤੇ ਜੇ ਤੁਸੀਂ ਕੋਈ ਕੈਬਨਟਰੀ ਕੋਈ ਕੰਧ ਦੇ ਨਾਲ ਕਰਨੇ ਅੱਜ ਕੱਲ੍ਹ ਲੋਕ ਬਿਲਡ ਆਊਟਸ ਵੀ ਕਰਦੇ ਜਿਹੜੇ ਕੈਬਨਟਰੀ ਕਰਦੇ ਕੰਧਾਂ ਦੇ ਨਾਲ ਉਹ ਕੰਧ ਦੇ ਨਾਲ ਬੈਕਿੰਗ ਹੋਵੇ ਜਿਹੜੀ ਉਹ ਕੈਬਨਟਰੀ ਚੰਗੀ ਤਰ੍ਹਾਂ ਸਟਰਡੀ ਹੋਵੇ ਜੇ ਕੁਦਰਤੀ ਅਰਥਕੁਏਕ ਹੋਵੇ ਕੁਛ ਵੀ ਹੋਵੇ ਉਹ ਸਟਰਕਚਰਲੀ ਸਪੋਰਟਡ ਹੈ ਫਰੇਮ ਦੇ ਨਾਲ ਹੈਂਡ ਰੇਲਸ ਵਾਸਤੇ ਕਈ ਵਾਰੀ ਮਿਸ ਹੋ ਜਾਂਦਾ ਪਰ ਹੈਂਡ ਰੇਲ ਵਾਸਤੇ ਬੈਕਿੰਗ ਜ਼ਰੂਰੀ ਹੈ So continuing on, looking straight up, ਜਿੱਥੇ ਮੈਂ ਖੜਾ ਸਾਨੀ, we're looking at a duct here, which is running and it's got some electrical wires ਤੇ ਉਹਦੇ ਵਿੱਚ insulation ਪਾਈ ਹੋਈ ਆ ਕਈ ਲੋਕ ਪੁੱਛ ਲੈਂਦੇ ਇਹਦਾ ਕੀ ਰੀਜ਼ਨ ਆ ਕਿਉਂ ਪਾਈ ਹੋਈ ਆ ਇੱਥੇ ਹਾਂਜੀ ਇਹਦੇ ਬਾਰੇ ਕੀ ਇਨਸਾਈਟ ਜਾਣਕਾਰੀ ਦੇ ਸਕਦੇ ਸਨ ਆਪਾਂ ਵੀ ਜੀ ਜਦੋਂ ਆਪਾਂ ਫਰੇਮਿੰਗ ਪਿਛਲੇ ਵਾਰੀ ਬਾਹਰੋਂ ਦੇਖੀ ਸੀਗੀ ਆਪਾਂ ਦੇਖਿਆ ਸੀਗਾ ਲੋਕ ਫਰੇਮਰ ਜਦੋਂ ਆਪਣੇ ਸਟ੍ਰੈਪਾਂ ਪਾਉਂਦੇ ਘਰ ਤੇ ਆਪਾਂ ਕਹਿੰਦੇ ਪਹਿਲਾਂ ਤੁਸੀਂ ਉੱਤੇ ਪੇਪਰ ਲਾਇਆ ਕਰੋ ਇਹਦਾ ਰੂਲ ਹੈਗਾ ਕਰਕੇ ਜਦੋਂ ਆਪਾਂ ਕਹਿੰਦੇ ਕੋਈ ਵੀ ਚੀਜ਼ ਅੱਡ ਹੁੰਦੀ ਹੈ ਉਹਦੇ ਵਿੱਚ ਕੋਈ ਨਾ ਕੋਈ ਬ੍ਰੇਕ ਹੋਣਾ ਚਾਹੀਦਾ ਆਪਾਂ ਅੰਗਰੇਜ਼ੀ 'ਚ ਕਹਿੰਦੇ ਨੇ ਡਿਸਸਿਮਿਲਰ ਸੋ ਇੱਥੇ ਵੀ we have the same thing, two dissimilar materials. Okay. And instead of using building paper, we are using insulation. Okay. We do recommend that you use Roxol in this application, Roxol insulation, but here the builder has used BAT and you can use that as well. Okay, perfect. So ਹੁਣ ਅਸੀਂ ਉੱਤੇ ਪਹੁੰਚ ਗਏ ਜੀ en-suite bathroom 'ਚ ਆਏ ਹੋਏ ਆ Sunny, there's some things going on here. ਥੋੜੀ ਜਿਹੀ rigid insulation ਦਿਸ ਰਹੀ ਆ poly ਦਿਸ ਰਹੀ ਆ ਆਪਾਂ ਨੂੰ folded back ਜਿੱਥੇ some insulation ਜਾਣੀ ਆ ਕੀ ਇਹਦੇ ਬਾਰੇ ਸਾਨੂੰ ਦੱਸ ਸਕਦੇ ਹੋ ਵੀਰ ਜੀ this is a great bathroom for us to ਕਈ ਚੀਜ਼ਾਂ ਆਪਾਂ ਇੱਥੇ ਦੇਖ ਸਕਦੇ ਹਾਂ ਵੀਰ ਜੀ ਪਹਿਲੀ ਗੱਲ ਜਿਵੇਂ ਤੁਸੀਂ ਕਿਹਾ ਆਪਣੀ rigid insulation ਆਹ ਬਹੁਤ ਜ਼ਰੂਰੀ ਹੈ ਬਾਹਰਲੀਆਂ ਕੰਧਾਂ 'ਚ ਜਦੋਂ ਤੋਂ ਆਪਣਾ ਕੋਈ ਪਾਈਪ ਹੁੰਦਾ ਕਰਕੇ ਨਹੀਂ ਤਾਂ ਲੋਕ ਆਪਣੀ ਬੈਟ ਪਾ ਲੈਂਦੇ ਆ ਤੇ ਜਦੋਂ ਬੈਟ ਪਾ ਲੈਂਦੇ ਆ ਤੁਹਾਨੂੰ ਪਤਾ ਉਦੋਂ ਆਪਣੀ ਬੈਟ ਇਨਸੂਲੇਸ਼ਨ ਕੰਪਰੈਸ ਹੋ ਜਾਂਦੀ ਹੈ ਜੇ ਦਬੀ ਜਾਵੇ ਉਹਦੀ ਆਰ ਵੈਲਿਊ ਡਾਊਨ ਚਲੇ ਜਾਂਦੀ ਫਿਰ ਉਹਨੇ ਸਿਟੀ ਦੀ ਰਿਕੁਆਇਰਮੈਂਟ ਜਿਹੜੀ ਬਿਲਡਿੰਗ ਕੋਡ ਰਿਕੁਆਇਰਮੈਂਟ ਆ ਉਹਨੂੰ ਮੀਟ ਨਹੀਂ ਕਰਨਾ ਬਿਲਕੁਲ ਜੀ ਹਾਂਜੀ ਜਦੋਂ ਉਹ ਕੰਪਰੈਸ ਹੋ ਜਾਂਦੀ ਹੈ ਦੱਬੀ ਜਾਂਦੀ ਹੈ ਉਹਦੀ ਜਿਹੜਾ ਵੈਲਿਊ ਹੁੰਦਾ ਨਿੱਘਾ ਰੱਖਣ ਦਾ ਉਹ ਚਲਾ ਜਾਂਦਾ ਆਰ ਵੈਲਿਊ ਆਪਾਂ ਕਹਿੰਦੇ ਉਹ ਚਲਾ ਜਾਂਦਾ What about this poly being folded back here? Looks like they're waiting to put some insulation in. Yeah, so here what they've done is they put the poly up to allow for the shower pan to go in. ਇਹ ਜ਼ਰੂਰੀ ਹੈ ਕਰਕੇ ਆਪਾਂ ਨੂੰ ਉੱਥੇ poly ਪਹਿਲਾਂ ਚਾਹੀਦੀ ਹੈ ਬਾਹਰਲੀ ਕੰਧ ਆ ਪਰ ਜਦੋਂ ਤੁਸੀਂ ਵੀਰ ਜੀ ਆ ਕਰਦੇ ਆ ਤੁਸੀਂ ਬੈਟ ਇਨਸੂਲੇਸ਼ਨ ਉਦੋਂ ਵਿੱਚ ਨਾਲ ਦੀ ਨਾਲ ਪਾ ਦਿਆ ਕਰੋ ਕਰਕੇ ਜਦੋਂ ਤੁਸੀਂ ਉੱਪਰੋਂ ਤੱਕਦੇ ਆ ਉਹੀ ਗੱਲ ਹੈ ਉਹ ਕੰਪਰੈਸ ਹੋ ਜਾਂਦੀ ਹੈ ਕੰਪਰੈਸ ਹੋ ਕੇ ਉਹਦਾ ਜ਼ਰੂਰੀ ਉਹਦਾ ਇਫੈਕਟ ਨਹੀਂ ਇੱਥੇ ਹੋਣਾ ਸੋ ਇੱਥੇ ਤੇ ਸੇਫ ਨੇ they've left it folded back
ਬਟ ਇਨ ਮੋਸਟ ਕੇਸਸ ਪਹਿਲਾਂ ਪਾਉਣੀ ਚਾਹੀਦੀ ਆ ਹਾਂਜੀ ਬਿਲਕੁਲ ਵੀਰ ਬਿਕਾਜ਼ ਜੀ ਇਹਨਾਂ ਨੇ ਪ੍ਰਿਪੇਅਰ ਕਰ ਲਿਆ ਬਟ ਅਦਰਵਾਈਜ਼ ਪਹਿਲਾਂ ਪਾਉਂਗੇ ਉਨਾ ਹੀ ਸੇਫਰ ਆ ਦੈਟ ਆਰ ਵੈਲਿਊ ਨਹੀਂ ਆਪਣੀ ਕੋਈ ਲੂਜ਼ ਹੋਵੇ ਹਾਂਜੀ ਆਪਾਂ ਸੀਲਿੰਗ ਦੇਖ ਸਕਦੇ ਹਾਂ ਦੁਬਾਰਾ ਇੱਥੇ ਬਾਥਰੂਮ ਫੈਨ ਵੀ ਹੈਗਾ ਜਿੱਥੇ ਪਾਲੀਬੂਟ ਲੱਗੀ ਵੀ ਆ ਨਾਲੇ ਆਪਣੀ ਰਿਜਿਡ ਇਨਸੂਲੇਸ਼ਨ ਹੈਗੀ ਆ ਸਟੀਮ ਸ਼ਾਵਰ ਵਾਸਤੇ ਇਹ ਵੀ ਬਹੁਤ ਜ਼ਰੂਰੀ ਹੈ ਕਰਕੇ ਇਹ ਆਪਾਂ ਪਾਣੀ ਲਿਆ ਰਹੇ ਆ ਆਪਾਂ ਠੰਡੀ ਜਗ੍ਹਾ ਜਿਹੜੀ ਐਟਿਕ ਸਪੇਸ ਆ ਸੋ ਉਹਨੂੰ ਆਪਾਂ ਇਨਸੂਲੇਟ ਕਰਨਾ ਬਹੁਤ ਗਰਮ ਪਾਣੀ ਹੋ ਜੇ ਸਟੀਮ ਸ਼ਾਵਰ ਲਈ ਐਕਸੈਸਿਵਲੀ ਹੌਟ ਹੋ ਤੇ ਜੇ ਹੌਟ ਐਂਡ ਕੋਲਡ ਹੋ ਗਿਆ ਪਾਈਪ ਤੇ ਵੀ ਕੰਡੈਂਸੇਸ਼ਨ ਹੋ ਸਕਦਾ ਜੇ ਨਾ ਪਾਈਏ ਆਹ ਇਨਸੂਲੇਸ਼ਨ ਐਮ ਆਈ ਰਾਈਟ ਬਿਲਕੁਲ ਵੀਰ ਜੀ ਤੇ ਕਈ ਵਾਰੀ ਪਾਈਪ ਦੇ ਵਿੱਚ ਪਾਣੀ ਰਹਿ ਜਾਂਦਾ ਤੇ ਜੇ ਆਪਾਂ ਨਾ ਵਰਤੀਏ ਪਾਣੀ ਰਹਿ ਜਾਂਦਾ ਠੰਡੀ ਜਗ੍ਹਾ 'ਚ ਉਹ ਪਾਣੀ ਫਰੀਜ਼ ਹੋ ਕੇ ਪਾਈਪ ਟੁੱਟ ਵੀ ਸਕਦਾ ਸੋ ਇੰਸਪੈਕਟਰ ਵੀ ਉਹ ਜ਼ਰੂਰ ਚੀਜ਼ ਉਹ ਦੇਖਦੇ ਆ ਬਟ ਕਈ ਚੀਜ਼ਾਂ ਮਿਸ ਹੋ ਜਾਂਦੀਆਂ ਉਹ ਰਿਜਿਡ ਤਾਂ ਹੀ ਉੱਥੇ ਜ਼ਰੂਰੀ ਹੈ ਉਸ ਜਗ੍ਹਾ ਤੇ ਓਕੇ ਵੈਰੀ ਗੁੱਡ ਤੇ ਵੀਰ ਜੀ ਤੁਸੀਂ ਪਲੀਜ਼ ਆਪਣਾ ਸ਼ਾਵਰ ਪੈਨ ਵੀ ਦੇਖ ਲਓ ਯੈਸ ਇਹ ਚੀਜ਼ਾਂ ਨੂੰ ਆਬਵੀਅਸਲੀ ਪ੍ਰੋਟੈਕਟ ਰੱਖਣਾ ਚਾਹੀਦਾ ਆਈ ਵੁੱਡ ਸੇ ਯੂ ਨੋ ਸਮ ਸੋਰਟ ਆਫ protective board whether a piece of plywood during construction Sunny, would you recommend ਹਾਂਜੀ so a lot of people use plywood ਕਈ ਲੋਕ plywood ਵਰਤਦੇ ਆ ਲਾਈਨਰ ਵੀ ਮਿਲ ਜਾਂਦਾ ਇਹਦੇ ਲਈ I've seen green colored which goes in it ਹਾਂਜੀ ਪਰ ਉਹਦੀ ਗੱਲ ਕੀ ਆ ਜਦੋਂ ਉਹ ਐਜਸ ਤੇ ਬਿੰਦਾ ਉਹ ਫੇਰ ਵੀ ਅਜੇ ਸਖਤ ਹੁੰਦਾ ਤੇ ਉਹ ਉੱਪਰਲੇ ਐਜਸ ਨੂੰ ਸਾਰਿਆਂ ਨੂੰ ਸਕ੍ਰੈਚ ਕਰ ਦਿੰਦਾ ਉਹ ਟੱਬ ਨੂੰ ਐਕਚੁਅਲੀ ਪੈਨ ਨੂੰ ਜ਼ਰੂਰ ਪ੍ਰੋਟੈਕਟ ਕਰਦਾ ਅੰਦਰੋਂ ਪਰ ਉਹਦੇ ਐਜਸ ਖਰਾਬ ਹੋ ਜਾਂਦੇ ਆ ਸੋ ਉਹਦੇ ਵਾਸਤੇ ਵੀ ਪੋਲੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੇ ਤੁਸੀਂ ਐਜਾਂ ਤੇ ਲਾ ਸਕਦੇ ਆ ਹਾਂਜੀ ਬਿਲਕੁਲ ਐਂਡ ਵੀ ਕੈਨ ਟਾਕ ਅਬਾਊਟ ਦੈਟ ਇਨ further episodes okay we're on the upper floor the attic access hatch I've seen some people in the past put it in bathrooms our ਘਰ ਦੇ ਵਿੱਚ ਤੇ bathroom ਚ ਹੈ ਨਹੀਂ attic access hatch it's next to us in the walk-in closet which is a good location for it and a common location for it ਪਰ ਬਾਥਰੂਮ ਚ ਇਹਦੇ ਬਾਰੇ ਨਾ ਲਾਉਣ ਦਾ ਕੀ ਰੀਜ਼ਨ ਆ ਤੁਸੀਂ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਸਾਨੂੰ ਦੱਸੋ ਹਾਂਜੀ ਵੀਰ ਜੀ ਕਰਕੇ ਬਾਥਰੂਮ ਦੇ ਵਿੱਚ ਆਪਣੇ ਕੋਲੇ ਆਪਾਂ ਹਿਊਮਿਡਿਟੀ ਜ਼ਿਆਦਾ ਹੁੰਦੀ ਹੈ ਮੋਇਸਚਰ ਜ਼ਿਆਦਾ ਹੁੰਦਾ ਤੇ ਜੇ ਹੁਣ ਤੁਸੀਂ ਛੱਤ ਦੇ ਵਿੱਚ ਉੱਥੇ ਓਪਨਿੰਗ ਹੈਗੀ ਹੈ ਕੁਦਰਤੀ ਉਹ ਮੋਇਸਚਰ ਉੱਪਰ ਨੂੰ ਟਰੈਵਲ ਹੋ ਸਕਦਾ ਕਰਕੇ ਜਦੋਂ ਆਪਾਂ ਨਹਾਉਂਦੇ ਵੀ ਆ ਉਹ ਸਟੀਮ ਉੱਪਰ ਨੂੰ ਚਲੀ ਜਾਂਦੀ ਹੈ ਜੋ ਐਟਿਕ ਹੈਟ ਥੋੜਾ ਜਿਹਾ ਵੀ ਖੁੱਲਾ ਰਹਿ ਜਾਵੇ ਉਹਨੇ ਮੋਇਸਚਰ ਨੇ ਉੱਪਰ ਜਾਇਲਾ ਜਾਣਾ ਸੋ ਵਲਨਰੇਬਲ ਏਰੀਆ ਵਾ ਰਾਈਟ ਬਿਕਾਜ਼ ਜੇ ਆ ਦ ਕੈਮਰਾਮੈਨ ਕੰਪੈਨੀਅਨ ਆ ਉਹਨਾਂ ਨੇ ਫਰੇਮ ਇਨ ਕੀਤਾ ਹੋਇਆ ਐਟਿਕ ਐਕਸੈਸ ਹਾਂਜੀ ਇਹਦੇ ਵਿੱਚ ਦੀ ਜਾ ਕੇ ਆਪਾਂ ਅੰਦਰ ਐਟਿਕ ਨੂੰ ਐਕਸੈਸ ਕਰਨਾ ਹਾਂਜੀ ਇੱਥੇ ਉਹਨਾਂ ਨੇ ਡਰਾਈਵਾਲ ਨਾਲ ਫਿਨਿਸ਼ ਕਰਕੇ ਇੱਕ ਯੂਜੂਅਲੀ ਡਰਾਈਵਾਲ ਦਾ ਪੀਸ ਜਿਹਦੇ ਤੇ ਇਨਸੂਲੇਸ਼ਨ ਲਾ ਕੇ ਉਹਦੀ ਬੈਕ ਸਾਈਡ ਤੇ ਉਹਨੂੰ ਰੱਖ ਦਿੰਦੇ ਆ ਸੋ ਜੇ ਉਹ ਬਾਥਰੂਮ 'ਚ ਹੁੰਦਾ ਥੋੜੀ ਬਹੁਤ ਉੱਥੇ ਹੈਗਾ vulnerable area I'll call it where there's a potential for condensation to find its way into the attic space is what you're saying can I Sunny ਜੀ it's not best practice ਆਪਾਂ ਜੇ ਕਹਿ ਦਈਏ okay joints on ducts and so forth right behind you there's a duct ਆਪਾਂ ਨੂੰ foil tape ਦਿਸ ਰਹੀ ਹੈ joints ਤੇ ਇਹ ਚੀਜ਼ਾਂ ਬਾਰੇ ਕੋਈ ਤੁਹਾਡੇ ਵੱਲੋਂ ਇਨਫੋਰਮੇਸ਼ਨ ਹਾਂਜੀ ਵੀਰ ਜੀ ਇਹ ਵੀ ਜ਼ਰੂਰੀ ਹੈ ਕਰਕੇ ਇੱਥੇ ਹੁਣ ਜੋੜ ਹੈਗਾ ਉਹ ਜੋੜ ਤੇ ਲੋਹੇ ਦੇ ਨਾਲ ਜੋੜ ਆ ਉਹਨੂੰ ਸੀਲ ਕਰਨਾ ਟੇਪ ਦੀ ਜ਼ਰੂਰੀ ਹੈ ਇਹ ਟੇਪ ਸਪੈਸ਼ਲ ਟੇਪ ਹੈ ਹੀਟ ਰੈਜ਼ਿਸਟੈਂਟ ਆ it is the same method of using peel and stick on the outside to seal the penetration. Yes, we are creating a gasket type of a seal to seal the penetration. Here we're sealing the pipe. Excellent. Right next to you, below you, there's a floor duct, so there will be a 4-stair system in this home. They've put a mesh on it. Anything you'd like to comment about that? Yes, Virji, again, we've talked about it on past episodes. ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਘਰ ਵਾਸਤੇ ਸਾਰਾ ਕੁਝ ਤੁਹਾਡੇ ਇੱਥੇ ਜੌਬ ਸਾਈਟ ਤੇ ਆਲਰੇਡੀ ਹੈਗਾ ਤੁਸੀਂ ਬਾਹਰ ਜਾ ਕੇ ਤੁਹਾਨੂੰ ਹੋਰ ਕੁਝ ਖਰੀਦਣ ਦੀ ਜ਼ਰੂਰਤ ਨਹੀਂ ਇੱਥੇ ਜੀ ਬਗ ਸਕਰੀਨ ਜਿਹੜੀ ਆਪਾਂ ਸਾਈਡਿੰਗ ਵਾਸਤੇ ਵਰਤਦੇ ਆ ਉਹੀ ਦੇ ਟੋਟਾ ਇੱਥੇ ਲਾਇਆ ਵਾ ਕੋਈ ਗਾਰਬੇਜ ਕੰਸਟਰਕਸ਼ਨ ਗਾਰਬੇਜ ਥੱਲੇ ਤੁਹਾਡੇ ਡਕਟ ਵੱਜਣਾ ਨਹੀਂ ਤੇ ਯੂ ਆਰ ਜਸਟ ਯੂਟਿਲਾਈਜ਼ਿੰਗ ਦ ਪੀਸਸ ਆਫ excess material on site just to protect it so the ducts don't get excessively clogged ਮਗਰੋਂ ਸਾਫ਼ ਤੇ ਕਰਾਉਣੇ ਆ ਬਿਲਡਰ ਨੇ ਪਰ ਜਿੰਨਾ ਆਪਾਂ ਘੱਟ ਸਮਾਨ ਜਾਣ ਦਈਏ ਵਿੱਚ ਉਹਦੇ ਉਨਾ ਹੀ ਸੌਖਾ ਸਾਫ਼ ਵੀ ਕਰਨਾ ਤੇ ਉਨਾ ਹੀ ਘੱਟ ਟਾਈਮ ਲੱਗੂ ਰਾਈਟ ਹਾਂਜੀ ਵੀਰ ਜੀ I've seen projects where ਜਿੱਥੇ ਕੋਈ ਲੋਕ ਲੰਚ ਕਰਦੇ ਆ ਕੁਝ ਵਿੱਚ ਸਿੱਟ ਦਿੰਦੇ ਆ ਰਾਤ ਨੂੰ ਕੋਈ ਚੂਹਾ ਚਾ ਆ ਜਾਂਦਾ ਉਹ ਵਿੱਚ ਫਸ ਜਾਂਦਾ ਤੇ ਨਾਲੇ ਉਹਦਾ ਫੂਡ ਸਕ੍ਰੈਪ ਰਹਿ ਜਾਂਦਾ ਨਾਲੇ ਉਹ ਚੂਹਾ ਰਹਿ ਜਾਂਦਾ so this is to protect against so many things. Okay, excellent. How about right behind you? I noticed, Sunny, there's a box out being made and there's an exterior wall right adjacent to it. ਉਹਦੇ ਬਾਰੇ ਕੋਈ issues, concerns insulating that area? Virji, hanji, absolutely. We have a transition here between hot and cold. The transition is on the outer side of the box out.
So that is where the installation is going to be. Okay. It is a very nice box out. It's actually built like a window seat. Okay. ਜਿਵੇਂ ਤੁਸੀਂ ਇੱਥੇ ਬੈਠ ਸਕਦੇ ਆ, ਧੁੱਪ ਸੇਕ ਸਕਦੇ ਆ, ਤੁਸੀਂ ਪੜ੍ਹ ਸਕਦੇ ਆ, ਜੋ ਵੀ ਫਰੇਮਿੰਗ ਤੁਸੀਂ ਸਾਰਾ ਬਾਕਸ ਆਊਟ ਦਾ, ਵਿੰਡੋਜ਼ ਦਾ, ਸਾਰੀਆਂ ਫਰੇਮਿੰਗ ਇੱਕ ਵਾਰੀ ਚੈੱਕ ਕਰੋ, ਲੈਵਲ ਲੈ ਕੇ ਚੈੱਕ ਕਰੋ before you insulate, before you drywall. It's ਜ਼ਰੂਰੀ at this stage. Okay, excellent. Also, again, here is another area. We see some roof jack vents installed. We see a poly pan around some ceiling speakers. Yes. So again, कोई area वा जरा vulnerable आ, poly pan उत्थे जरूरी आ ਵੀ ਜਦੋਂ ਜਿਹੜੀ insulation ਲੱਗਣੀ ਉਹਦੇ ਨਾਲ tie in ਹੋ ਜਾਵੇ. Am I correct, Sunny? ਹਾਂਜੀ ਵੀਰ ਜੀ, and if we look just past the poly booth, we can see the vent. Adequate venting, enough venting in these attics is also jururi. Okay. So Vijay, if you can just take a look, there's 3 vents in this one area. The black vents jehde up top are, those protrude through the roof and allow the attic to breathe. Hanji Vijay. Okay. So as we continue, I see they've got the framing is substantially complete. They've got some more prep work going on, it would look like, for installation of tile work. Yeah, so this is one of our higher end builders in this area, and they've gone ahead and they've put the subfloor down for your tile work. Okay. So Vijay, please take a look here. The subfloor is going to ensure that you have the best tile job. Yes. Anti-fracture membrane is also important to put on top of this, even if you have a subfloor, but this is one of the first steps. So Sunny, here we're standing at the main electrical panel. ਆਪਾਂ ਨੂੰ ਦਿਸ ਰਹੀ ਹੈ conduit pipe ਬਾਹਰੋਂ ਅੰਦਰ ਆ ਰਹੇ ਨੇ. ਆਪਾਂ ਨੂੰ ਰੈੱਡ ਮਟੀਰੀਅਲ ਦਿਸਦਾ ਜਿਹੜਾ ਉਹਨਾਂ ਨੇ ਫਾਇਰ ਸਟਾਪਿੰਗ ਲਈ ਵਰਤਿਆ ਹੋਇਆ. ਹਾਂਜੀ. ਇੱਥੇ ਕੋਈ ਵਲਨਰੇਬਲ ਸਿਚੁਏਸ਼ਨ ਜਾਂ ਇਹਦੇ ਬਾਰੇ ਕੋਈ ਆਪਾਂ ਨੂੰ ਹੈਗਾ ਜਾਣਕਾਰੀ ਜਿਹੜੀ ਦੇਣੀ ਚਾਹੀਦੀ ਆਪਣੇ ਵਿਊਅਰਸ ਨੂੰ? ਪਹਿਲੀ ਗੱਲ ਵੀਰ ਜੀ, ਇਹ ਬਾਹਰਲੀ ਕੰਧ ਦੇ ਵਿੱਚ ਆ, ਸੋ ਤੁਸੀਂ ਪਹਿਲੀ ਗੱਲ ਤੁਸੀਂ ਦੇਖ ਸਕਦੇ ਆ ਆਪਣੀ ਜਿਹੜੀ ਪਾਲੀ ਹੈ, ਪ੍ਰੀ ਪਾਲੀ, ਉਹ ਲਾਈ ਵੀ ਹੈ. ਜਦੋਂ ਆਪਾਂ ਕੰਧ ਦੀ ਪਾਲੀ ਫਿਨਿਸ਼ ਕਰਾਂਗੇ ਉਹਦੇ ਵਿੱਚ ਉਹਦੇ ਨਾਲ ਆਪਾਂ ਟਾਈ ਇਨ ਕਰ ਸਕਦੇ ਹਾਂ. ਸੋ ਇਹ ਜ਼ਰੂਰੀ ਹੈ. ਆਪਾਂ ਨੂੰ ਬਾਹਰਲੀ ਕੰਧ ਦੇ ਹਮੇਸ਼ਾ ਇਹ ਨਿਗਾਹ ਰੱਖਣੀ ਚਾਹੀਦੀ ਹੈ, ਭਾਵੇਂ ਫਰੇਮਿੰਗ ਦੇ ਪਿੱਛੇ, ਭਾਵੇਂ ਕੋਈ ਬਾਕਸ ਦੇ ਪਿੱਛੇ. ਤੁਸੀਂ ਵੀਰ ਜੀ ਹੁਣ ਤੁਸੀਂ ਆਪਣੇ ਇਲੈਕਟ੍ਰੀਕਲ ਬਾਕਸਸ ਵੀ ਦੇਖ ਸਕਦੇ ਆ. ਇੱਥੇ ਕੋਈ ਗੈਸਕਿਟ ਨਹੀਂ ਲੱਗਿਆ, ਇਹ ਬਾਕਸਾਂ ਤੇ ਗੈਸਕਿਟ ਚਾਹੀਦਾ. ਇੱਥੇ ਮਿਸ ਹੋਇਆ ਵਾ, ਪਾਲੀ ਦੇ ਨਾਲ ਉਹਨਾਂ ਨੇ ਪਿੱਛੇ ਲਾਇਆ ਵਾ, ਪਰ ਤੁਸੀਂ ਇੱਥੇ ਦੇਖ ਸਕਦੇ ਆ ਇਲੈਕਟ੍ਰੀਕਲ ਬਾਕਸਾਂ ਤੇ ਗੈਸਕਟ ਬਣਾਇਆ ਹੁੰਦਾ, ਸਾਰੇ ਉਹਨਾਂ ਦੇ ਆਉਂਦਾ. ਓਕੇ. ਪਰ ਤੁਸੀਂ ਪਾਲੀ ਦੇ ਨਾਲ ਵੀ ਕਰ ਸਕਦੇ ਆ. ਜੇ ਤੁਹਾਡਾ ਬਾਕਸ ਨਹੀਂ ਉਹੋ ਜਿਹਾ ਹੈਗਾ, ਤੁਸੀਂ ਪਾਲੀ ਬੂਟ ਉਹਦੇ ਤੇ ਲਾ ਸਕਦੇ ਹੋ. ਓਕੇ. ਸੋ as long as it's continuous and you achieve the minimum building code standard, ਫਿਰ ਕੋਈ ਇਸ਼ੂ ਨਹੀਂ. ਬੜੇ ਚੀਜ਼ਾਂ ਜ਼ਰੂਰੀ ਆ. ਆਲਸੋ ਮੈਂ ਥੋੜੀ ਜਿਹੀ ਗੱਲ ਕਰਨੀ ਮੰਗਦਾ. ਆਪਾਂ ਆਲਵੇਸ ਪਾਣੀ ਦੀ ਗੱਲ ਕਰਦੇ ਆ ਪ੍ਰੀਵੀਅਸ ਐਪੀਸੋਡ 'ਚ, ਤੇ ਪੈਨੇਟ੍ਰੇਸ਼ਨਸ ਦੀ ਗੱਲ ਕਰਦੇ ਆ. ਜਿਹੜੀ ਆ ਬਲੈਕ ਪਾਈਪ ਆ ਰਹੀ ਆ, ਕੰਡੂਇਟ ਪਾਈਪ, ਇਹ ਆ ਰਹੀ ਆ ਬਾਹਰੋਂ. ਹਾਂਜੀ. ਇਹ ਬਾਹਰਲੀ ਕੰਧ ਚੋਂ ਟਰੈਵਲ ਕਰਕੇ ਦੇਖੋ ਇੱਥੇ ਬੇਸਮੈਂਟ ਤਾਈਂ ਪਹੁੰਚੀ ਹੋਈ ਆ ਜੀ. ਸੋ ਜਦੋਂ ਅਸੀਂ ਤੁਹਾਨੂੰ ਪਿਛਲੇ ਐਪੀਸੋਡ 'ਚ ਦਿਖਾ ਰਹੇ ਸੀ ਬਾਹਰੋਂ ਵੀ ਉੱਥੇ ਪੀਲਨ ਸਟਿਕ ਲਾਓ, ਉਹਨੂੰ ਸੀਲ ਕਰੋ ਵੀ ਉਹ ਵਾਟਰ ਟਾਈਟ ਹੋਵੇ, ਜੇ ਪਾਣੀ ਵੜੂ ਕੰਧ ਦੇ ਅੰਦਰ. ਇਹ ਇੱਕ ਇਹੋ ਜਿਹਾ ਏਰੀਆ ਵਾ ਸਨੀ, ਜਿਹੜੀ ਤੁਸੀਂ ਐਗਰੀ ਕਰੋਗੇ ਵੀ ਜੇ ਆਪਾਂ ਬਾਹਰੋਂ ਵੋਇਡ ਛੱਡ ਦਿੰਦੇ ਤੇ ਉੱਥੇ ਪਾਣੀ ਪਹੁੰਚ ਜਾਂਦਾ, ਉਹ ਪਾਣੀ ਨੇ ਆ ਪਾਈਪ ਦੇ ਨਾਲ ਟਰੈਵਲ ਕਰਕੇ ਇੱਥੇ ਇਲੈਕਟ੍ਰੀਕਲ ਪੈਨਲ ਤੇ ਪਹੁੰਚ ਸਕਦਾ ਸੀ. ਐਮ ਆਈ ਕਰੈਕਟ? ਬਿਲਕੁਲ ਵੀਰ ਜੀ, ਹਾਂਜੀ. ਆਪਾਂ ਪਾਣੀ ਦੀ ਗੱਲ ਕੀਤੀ ਵੀ ਆਪਣੇ ਕਈ ਐਪੀਸੋਡਸ ਦੇ ਵਿੱਚ. ਪਾਣੀ ਆਪਣਾ ਵਿਕ ਵੀ ਹੋ ਜਾਂਦਾ. ਪਾਣੀ ਉੱਪਰ ਨੂੰ ਜਾ ਸਕਦਾ, ਭਾਵੇਂ ਥੱਲੇ ਨੂੰ ਉਹਨੇ ਜਾਣਾ ਹੀ ਜਾਣਾ, ਪਾਣੀ ਉੱਪਰ ਨੂੰ ਵੀ ਟਰੈਵਲ ਕਰ ਸਕਦਾ, ਕੋਈ ਪਾਈਪ ਦੇ ਨਾਲ, ਕੋਈ ਲੱਕੜ ਦੀ ਪੀਸ ਦੇ ਨਾਲ. ਉਹਨੂੰ ਆਪਾਂ ਕਹਿ ਦਿੰਦੇ ਵਿਕਿੰਗ, ਵਿਕ ਦੇ ਨਾਲ ਹੋ ਸਕਦਾ. ਓਕੇ. So let's continue. Let's go up to the main floor and see what we can find there. So Sunny, we have a bathroom here. We have a shower stall here. Things to look for at this stage in this location. What would you kind of point out and recommend? ਵੀਰ ਜੀ, ਆਪਾਂ ਗੱਲ ਕੀਤੀ ਸੀ ਕਿ ਬੈਕਿੰਗ ਬਾਰੇ. ਸੋ ਆਪਾਂ ਹੈਂਡ ਰੇਲਸ ਦੀ ਵੀ ਗੱਲ ਕੀਤੀ ਹੈ, ਬੈਕਿੰਗ ਬਾਰੇ ਕਈ ਜਗ੍ਹਾ ਤੇ ਗੱਲ ਕੀਤੀ ਆ. ਸ਼ਾਵਰ ਡੋਰਸ ਦੀ ਵੀ ਬੈਕਿੰਗ ਜ਼ਰੂਰੀ ਆ. ਪਹਿਲੀ ਗੱਲ ਤੁਸੀਂ ਦੇਖੋ, ਜਿੱਥੇ ਸ਼ਾਵਰ ਡੋਰ ਨੇ ਲੱਗਣਾ ਉੱਥੇ ਕੋਈ ਪਾਈਪ ਨਾ ਜਾਂਦਾ ਹੋਵੇ. ਪਹਿਲੀ ਗੱਲ, ਕੋਈ ਤਾਰ ਨਾ ਜਾਂਦੀ ਹੋਵੇ, ਕਿਉਂਕਿ ਜਦੋਂ ਉਹਨਾਂ ਨੇ ਸ਼ਾਵਰ ਡੋਰ ਲਾਉਣ ਆਉਣਾ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਕੰਧਾਂ ਦੇ ਪਿੱਛੇ ਕੀ ਹੈ ਕੀ ਨਹੀਂ. ਉਸ ਤੋਂ ਬਾਅਦ ਤੁਸੀਂ ਮੇਕ ਸ਼ੋਰ ਕਰਨਾ ਬੈਕਿੰਗ ਹੈਗੀ ਆ, ਪੂਰਾ ਸੋਲਿਡ ਸਟੱਡ ਹੈਗਾ, ਜਿਹੜਾ ਸ਼ਾਵਰ ਡੋਰ ਉਹਦੇ ਨਾਲ ਲੱਗੇ, ਟਾਈਟ ਲੱਗੇ, ਕਦੇ ਢਿੱਲਾ ਹੋ ਕੇ ਸਕਰੂ ਜਾਣੇ ਆ ਸ਼ਾਵਰ ਡੋਰ ਦੇ. ਬਿਲਕੁਲ ਹਾਂਜੀ. ਕਿਉਂਕਿ ਆਪਾਂ ਕਈ ਵਾਰੀ ਦੇਖਿਆ ਸ਼ਾਵਰ ਡੋਰ ਵਰਤਨ ਦੇ ਨਾਲ ਉਹ ਸੈਗ ਹੋਣ ਲੱਗ ਜਾਂਦਾ, ਢਿੱਲਾ ਹੋ ਜਾਂਦਾ, ਫਿਰ ਉਹ ਨਾ ਉਹ ਬੰਦ ਹੁੰਦਾ, ਨਾ ਉਹ ਚੰਗੀ ਤਰ੍ਹਾਂ ਖੁੱਲਦਾ, ਤੇ ਉਹਨੇ ਇਵੈਂਚੁਅਲੀ ਉਹਨੇ ਨਿਕਲ ਕੇ ਡਿੱਗ ਪੈਣਾ. ਇਹਦਾ ਰੀਜ਼ਨ ਆ ਵੀ ਪ੍ਰੋਪਰ ਐਡਿਕੁਏਟ ਸਪੋਰਟ ਹੈ ਨਹੀਂ ਪਿੱਛੇ. ਬਿਲਕੁਲ ਵੀਰ ਜੀ. ਓਕੇ. ਇੱਥੇ ਵੀ ਵੀ ਕੈਨ ਸੀ ਟਾਵਲ ਬਾਰ ਵਾਸਤੇ ਵੀਰ ਜੀ ਤੁਸੀਂ ਦੇਖ ਸਕਦੇ ਆ,
ਬਿਲਡਰ ਨੇ ਸਕ੍ਰੈਪ ਮਟੀਰੀਅਲ ਜਿਹੜਾ ਆਲਰੇਡੀ ਵਾਧੂ ਮਟੀਰੀਅਲ ਇੱਥੇ ਪਿਆ ਸਿੱਟਣ ਨਾਲੋਂ ਪੈਸੇ ਦੇ ਕੇ ਉਹਨੂੰ ਸਿੱਟਣ ਨਾਲੋਂ ਉਹਨਾਂ ਨੇ ਵਰਤਿਆ ਹੋਇਆ ਬੈਕਿੰਗ ਵਾਸਤੇ here they use exterior fascia and they put it in here so they've got tons of backing not just a piece of 2x4 they've got a big 10-inch piece of fascia here and they can do pretty much at almost any location within that excellent one thing ਮੈਂ ਕੈਮਰਾਮੈਨ ਚਾਹੁੰਦਾ ਜੇ ਇੱਧਰ ਨੂੰ ਉਹਦੇ ਵਿੱਚ ਜੀ ਤੁਸੀਂ ਥੋੜਾ ਜਿਹਾ ਕਰ ਸਕਦੇ ਹੋ ਜ਼ੂਮ ਉਹ ਜਿਹੜਾ ਬਲੈਕ ਫਲਿੱਪਰ ਆ ਪੱਖੇ ਦੇ ਅੰਦਰ ਉਹਦੇ ਇਨਸਾਈਡ ਦੇ ਨਹੀਂ ਇਨਸਾਈਡ ਦਿਸ ਫੈਨ ਬਾਕਸ ਪਲੀਜ਼ ਆ ਡੱਬੇ ਦੇ ਅੰਦਰ ਯਾ ਸੋ ਜਿਹੜਾ ਫਲਿੱਪਰ ਆ ਉਹ ਪਾਈਪ 'ਚ ਜਾਂਦਾ ਜਿਹੜਾ ਡਕਟ ਨੂੰ ਜਾ ਰਿਹਾ ਉਹ ਥੱਲੇੋਂ ਉੱਤੇ ਨੂੰ ਖੁੱਲਣਾ ਚਾਹੀਦਾ ਬਹੁਤ ਸਿੰਪਲ ਆ ਯੂ ਕੈਨ ਟੇਕ ਅ ਸਟਿਕ অর ਅ ਪੈਨ ਸਹੀ ਬਟ ਦਿਸ ਇਜ਼ ਸਮਥਿੰਗ ਵੀ ਆਲਵੇਜ਼ ਰეკਮੈਂਡ that people look for because ਜੇ ਉਹ ਡੈਂਪਰ ਬਲੌਕ ਹੋਵੇ ਤੇ ਖੁੱਲੇ ਨਾ that means ਵੀ ਇੱਥੋਂ 에ਅਰ ਨੇ escape ਨਹੀਂ ਕਰਨਾ ਜਿਹੜੀ ਆਪਾਂ ਪੱਖੇ ਦਾ ਪਰਪਸ ਆ am I correct ਬਿਲਕੁਲ ਵੀਰ ਜੀ you can see all the work that has been done the poly boot is done the fan box is installed the ducting is done but all of that is absolutely has zero effect if that damper does not open function okay nice open concept floor plan here Sunny you know after this stage once they pass their city inspections they'll obviously be moving into putting in their insulation. We saw they're putting in prepping for the tile installation. But in this open area, anything to look for like with levels of the subfloor or so forth? Oh, absolutely. You want to check for, make sure that there's no delamination of the plywood or the OSB they've used for the subfloor. Okay. That's going to make sure that's going to ensure your floor is level. If you do that, that will ensure that it's level. Make sure it's screwed down. Yeah. Glued, screwed and nailed? Hanji, glued, screwed and nailed. What about the stairs? Any recommendations there in regards to that? Same rule, glued, screwed and nailed. We can see some glue oozing out from the edges here, which is always very good. Hanji, we have talked about glue in other episodes. The glue actually increases the bondability of that material by 3-fold. Tin dugna apna ਉਹ ਜਿਹੜਾ bond ਹੁੰਦਾ ਉਹ ਵੱਧ ਜਾਂਦਾ ਤਿੰਨ ਦੁਗਣਾ ਗੂੰਦ ਸਿਰਫ ਗੂੰਦ ਦੇ ਨਾਲ Okay. Sirf glue the nail. So it's important. Glued, screwed and nailed. Okay, very good. Right. So ਆਪਾਂ ਨੂੰ ਇੱਥੇ ਵੀ the cameraman can zoom in. This ਦਾ glue protrude ਹੋ ਰਿਹਾ ਬਾਹਰ ਉੱਤੋਂ ਤੇ ਆਪਾਂ ਨੂੰ ਦਿਸ ਹੀ ਰਿਹਾ ਵਾ ਵੀ ਫੈਸ਼ਨ ਹੋਇਆ ਵਾ again ਆਪਾਂ plug ਬਾਰੇ ਗੱਲ ਕਰਦੇ ਸੀ earlier Sunny desk ਥੱਲੇ same situation if the cameraman will pan into the center of the kitchen floor ਉਹ prepare ਕਰ ਰਹੇ ਇੱਥੇ Sunny looks like kitchen island ਲਈ ਬਿਲਕੁਲ ਹਾਂਜੀ ਵੀਰ ਜੀ they're preparing for a kitchen island ਕਈ ਲੋਕ ਹੁਣ ਅੱਜ ਕੱਲ ਆਪਣੇ ਗੀਠੇ ਦੇ ਉੱਪਰ ਉਹ ਪਾਣੀ ਦੀ ਲਾਈਨ ਵੀ ਲਾ ਦਿੰਦੇ ਆ pot filler right okay. so ਉਹ ਵੀ ਜ਼ਰੂਰੀ ਹੈ ਮੈਂ ਲੋਕਾਂ ਨੂੰ ਰეკਮੈਂਡ ਕਰਦੇ ਆ ਜੇ ਤੁਸੀਂ ਆਪ ਦਾ ਡ੍ਰੀਮ ਹਾਊਸ ਬਣਾਉਣੇ ਆ ਤੁਸੀਂ ਇੱਕ ਵਾਰੀ ਉਹਦੀ ਵੀਡੀਓ ਬਣਾਓ ਅੰਦਰੋਂ ਜਿਹੜੀ ਤੁਹਾਡੀ ਰੈਫਰੈਂਸ ਹੈਗੀ ਆ ਤੁਹਾਨੂੰ ਪਤਾ ਤੁਹਾਨੂੰ ਚੇਤਾ ਰਵੇ ਕੀ ਕਿੱਥੇ ਆ for sort of future use ਵਾਸਤੇ at this stage it's very important to do a general walkthrough as it is important in every stage so you can stay on top of trade damage so ਆ ਵੀ seal ਕਰਨਾ ਪਊ Sunny make sure appropriately seal ਹੋ ਕੇ ਵੀ ਇੱਥੇ ਕੋਈ void ਨਾ ਹੋਵੇ to maintain the continuity ਬਿਲਕੁਲ ਵੀਰ ਜੀ ਤੁਸੀਂ ਦੇਖ ਸਕਦੇ ਆ ਆਪਣੇ ਇੰਸੂਲੇਸ਼ਨ ਵਾਲੇ ਬੰਦੇ ਨੇ ਆ ਕੇ ਪੌਲੀ ਲਾਤੀ ਪੂਰੀ ਸੀਲ ਕਰਤੀ ਫਿਰ ਆਪਣੇ ਲੋ ਵੋਲਟੇਜ ਵਾਲੇ ਬੰਦੇ ਨੇ ਆ ਕੇ ਕੰਡੂਇਟ ਪਾਇਆ ਉਹ ਕੰਡੂਇਟ ਪਾਉਣ ਵਾਸਤੇ ਆਪਣੀ ਪੌਲੀ ਸਾਰੀ ਕੱਟਤੀ ਉਹਦਾ ਜੌਬ ਉਹਦਾ ਬੇਸਿਕਲੀ ਉਹ ਸੀਲ ਨਹੀਂ ਰਿਹਾ so he'll have to come and repair it ਤੇ ਇਹਦਾ ਵੀ prep work obviously insulation ਲੱਗਦੀ ਆ drywall ਲੱਗਦੀ ਉਸ ਤੋਂ ਬਾਅਦ gas fireplace set ਕਰਕੇ ਜਾਂਦੇ ਆ to prepare for all this so it can be done correctly and be tied in with the remaining insulation ਹਾਂਜੀ ਵੀਰ ਜੀ and I just want to bring one other note since we are here we can see a red tuck tape and we can see a blue tuck tape the manufacturer is exactly the same of the two tapes but there is a different effect by the two tapes. We do recommend that you use the blue tape, not the red tape, and do not switch back and forth. Perfect. So ਥੋੜਾ ਜਿਹਾ ਹੁਣ ਆਪਣੇ ਐਪੀਸੋਡ ਕੰਕਲੂਡ ਕਰਨ ਤੋਂ ਪਹਿਲਾਂ ਸਾਈਟ ਸੇਫਟੀ ਦੀ ਮੈਂ ਟੌਪਿਕ ਸ਼ੇਅਰ ਨਹੀਂ ਮੰਗਦਾ ਐਸ ਘਰ 'ਚ ਇਹਨਾਂ ਨੇ ਸੇਫਟੀ ਲਈ ਗਾਰਡ ਰੇਲਸ ਲਾਏ ਹੋਏ ਨੇ ਕਈ ਘਰਾਂ 'ਚ ਜਾਈਦਾ Sunny they have no safety barriers up. You're right. Do you want to touch on that a little bit ਕੀ ਦੇਖਣਾ ਚਾਹੀਦਾ ਆਪਾਂ ਸੋਚਦੇ ਕੀ ਨੇ ਡਿੱਗਣਾ ਕੀ ਹੋਣਾ ਪਰ ਇਹ ਬਹੁਤ ਜ਼ਰੂਰੀ ਚੀਜ਼ ਆ ਤੇ ਨਾਲੇ ਜੇ ਸੱਟ ਲੱਗੀ ਬਹੁਤ ਡੇਂਜਰਸ ਆ ਐਂਡ ਰੂਲਸ ਐਂਡ ਰੈਗੂਲੇਸ਼ਨਸ ਨੇ ਵਰਕ ਸੇਫ BC ਦੇ ਵੀ ਸਾਈਟ ਸੇਫਟੀ ਚਾਹੀਦੀ ਆ ਮੈਂ ਕਰੈਕਟ Sunny ਹਾਂਜੀ ਵੀਰ ਜੀ ਪਹਿਲੀ ਗੱਲ ਸੇਫਟੀ ਸਟਾਰਟਸ ਵਿਦ ਯੂ ਜਦੋਂ ਤੁਸੀਂ ਘਰੋਂ ਤੁਰਦੇ ਆ ਡੂ ਯੂ ਤੁਹਾਡੇ ਕੋਲ ਜੁੱਤੇ ਹੈਗੇ ਆ
ਸਹੀ ਜੁੱਤੇ, ਤੁਹਾਡੇ ਕੋਲ ਟੋਪੀ ਹੈਗੀ ਹੈ, ਸਹੀ steel ਟੋਪੀ, toes, safety vest, ਹਾਂਜੀ hard hat wear necessary if overhead work is ਹਾਂਜੀ। being completed. ਤੇ ਕਈ ਲੋਕਾਂ ਨੂੰ ਪਤਾ ਨਹੀਂ ਜਿਹੜੀ ਹਾਰਡ ਹੈਟ ਹੁੰਦੀ ਹੈ ਉਹਦੇ ਤੇ ਵੀ ਐਕਸਪਾਇਰੀ ਡੇਟ ਲੱਗੀ ਹੁੰਦੀ ਆ। ਆਪਦੀ ਐਕਸਪਾਇਰੀ ਡੇਟ ਹਾਰਡ ਹੈਟ ਤੇ ਪਲੀਜ਼ ਚੈੱਕ ਕਰੋ, ਉਹਦਾ ਮਹੀਨਾ ਉਹਦਾ ਸਾਲ ਉੱਪਰ ਲਿਖਿਆ ਹੁੰਦਾ। ਜਦੋਂ ਉਹਦੀ ਐਕਸਪਾਇਰੀ ਡੇਟ ਚਲੀ ਗਈ WCB ਆ ਕੇ ਉਹ 1 ਸਕਿੰਟ ਦੇ ਵਿੱਚ ਦੇਖ ਸਕਦੇ ਆ ਜੇ ਤੁਹਾਡੀ ਵੈਲਿਡ ਹੈ ਜਾਂ ਨਹੀਂ। ਕਿਸੇ ਦੀ ਟੋਪੀ ਨਾ ਚੱਕੋ, ਆਪਦੀ ਰੱਖੋ, ਉਹਦੀ ਡੇਟ ਤੁਹਾਨੂੰ ਪਤਾ ਹੋਣਾ ਚਾਹੀਦਾ। ਸੇਫਟੀ ਸਟਾਰਟਸ ਐਟ ਹੋਮ। Perfect. So thank you again Sunny for joining me on this episode of Construct It. ਸਾਰਿਆਂ ਨੂੰ ਜੀ ਅਸੀਂ ਹੋਪ ਕਰਦੇ ਹਾਂ ਤੁਸੀਂ ਸਾਡੀ ਸੀਰੀਜ਼ ਇੰਜੋਏ ਕਰ ਰਹੇ ਹੋ। ਜੇ ਕੋਈ ਕਮੈਂਟਸ ਜਾਂ ਕੰਸਰਨਸ ਜਾਂ ਕੁਐਸਚਨਸ ਨੇ ਤੁਸੀਂ ਐਨੀ ਟਾਈਮ ਸਾਨੂੰ ਰੀਚ ਆਊਟ ਕਰ ਸਕਦੇ ਹੋ ਥਰੂ ਚੈਨਲ ਪੰਜਾਬੀ or you can contact me directly. ਜੇ ਆਪਾਂ ਨੂੰ ਆਲਸੋ ਕੋਈ ਬਿਲਡਰਸ ਨੇ ਆਪਣੇ ਭੈਣ ਭਰਾ ਉੱਥੇ ਕੋਈ ਹੋਮ ਵਾਰੰਟੀ ਦੀ ਰਿਕੁਆਇਰਮੈਂਟ ਆ ਸਾਨੂੰ ਜ਼ਰੂਰ ਕੰਟੈਕਟ ਕਰੋ at WBI Home Warranty. My phone number is 6046392924. ਜਾਣਕਾਰੀ ਕੋਈ ਵੀ ਚੀਜ਼ ਦੀ ਚਾਹੀਦੀ ਆ ਮੈਨੂੰ ਨੈਵ ਗਰੇਵਾਲ ਨੂੰ ਕੰਟੈਕਟ ਕਰੋ। ਅਗੇਨ ਨੈਕਸਟ ਵੀਕ ਅਸੀਂ ਹੋਪ ਕਰਦੇ ਹਾਂ ਤੁਸੀਂ ਫੇਰ ਸਾਨੂੰ ਜੁਆਇਨ ਕਰੋ ਫॉर another episode of Construct It.